स्त्रिंजन। कहानी अमृता प्रीतम, आवाज़ पेशकश इलियास गोंदल। तन्नो ये उदों की गल है जदों चिट्टा रुपया चांदी का होंदा सी ते पिंडां थावां विच अठियानी नूं तेली आखदे सन ते चवानी नूं पौली ते तन्नो मासी आखदी होंदी सी तीवी नूं तां रब ने मुढ़ों ही तेली बनाया है। रुपया डबल तां कोई करमां वाली होंदी है जिन्हों मर्जी का मर्द जुड़ जाए, पर ओह तां किसे वेखी ना सुनी घर घर तेलियां ही तेलियां ने। बस दो त्रै पौलियां जमियां ते दुनिया तो लद गईयां। किड्डा मूँह पाटा होया है तन्नों दा, कदे कोई जनी पिछों कंडी कह दिंदी, पर तन्नों दे सामने पिंड दियां सारियां तीवियां दंदां हेठां जीभ दे ही रख दियां। सारियां नूं चेते सी कि एक वारी शाह दी कैसरो ने इहो गल तन्नों दे मूँह ते आखी सी, तां तन्नों ने उहदी ओह बाब कीती सी रे रब दा नां। आखे तुसीं सीते मूँह वालियां चंगियां ते मैं पाटे मूँह वाली माड़ी, तेली तां रात नूं भैण कोसरे तेरी भी उवें भजदी है जिवें मेरी। ते फिर तन्नों ने पिंड दी एक एक तीवी दा कान कद जगण दिता सी। आवेखां लंबड़ां दी इछरो मेरे सामने, जिदे बुढ़े खौम तो तेली नहीं भजदी ते ओह माण वर्गे द्यौर तों तेली पड़ाउंदी है। ते चीमियां दी बलवंत किन्नू भुली है जिहड़ी कईआं कर दी डोली वी झूंतरी सी ते सत्ती महीनी मुंडा जम धरिया। ते वड़ैचां दी करतारो जिन्हें चौं वरियां तों मर्द दा मूँह नहीं सी वेख्या ते मेथरे काड़ काड़ पींदी सी। ते तन्नों नूं जिन्हां औरतां दी कान कुछ नहीं सी लभी उन्हें उन्हां दी कंज कुवारियां दे नां गिण दिते सन। तूं वड्डीए सियाणीए अपनी छल्लो नूं सांभ, जिहड़ी सिंधवां दे जगतारे तों तेली पड़ाउण नूं फिरदी है। ते तूं धर्मणे कोठे जिड्डी दा तूं विआह भला क्यों नहीं करदी जिहड़ी गुरद्वारे दे भाई नाल मोढा कसाउंदी है। ते पिंड दियां औरतां त्रा त्रा कर उठियां सन। ते फिर कदे कोई तन्नों दे मूँह ते नहीं सी बुरकी, उंज भी उन्हां नूं तन्नों नाल गरज हुंदी सी। जिहदे मुंडे जां कुड़ी नूं गले पै जांदे उह सौ बनफशे ते सौंफ काढ़ के पींदी, पर महीना महीना बालां दे गले पै रहिंदे, बालां दे संगों ग्राही ना लंघदी। फूक के ताप चढ़ जांदे ते तीवियां हार के बालां नूं उंगली लांदियां तन्नों दे बूहे जांदियां। लै वे मासी नूं आह तेरा गल मले। ते तन्नों तत्ते घिओ विच इक अंगूठा ते इक उंगली डोब के जिहड़े बाल दा गल मलदी उह दूजे दिन नवां नरोया हो जांदा। गले मधाणा मले तन्नों जदों हस के आखदी हुंदी सी तां पता लगदा सी कि तन्नों खतरियां मधाणा दी जम पल सी। उंज ना किसी ने उहदे माँ प्यो डिठे सन, ना उहदा कोई सहिंदड़ वेख्या सी। सिर्फ दंद कथा सी कि तन्नों सरदियां पुजदियां दी धी हुंदी सी, उहनूं हाड़ के जवानी चढ़ी सी ते उस उमरे उहने किसी नाल अखां ला लईआं सन, पर उहदे मापिआं दे घरों उहनूं कढ के मिलाउण वाला कोई वेला ही पुट्ठा सी, जिहड़ा 10-20 दिहाड़े उहदे नाल भौं चौं के उहनूं किते वेचण नूं फिरदा सी। कि तन्नों ने मूँह पाड़ के उन्हों आख दिता सी जे पल्ले नाल बजी हुई तेली पनवा के ही रोटी खानी है तां जांदी वारी तेरा बोझा कानू भर के जावां। ते ओह दबंग हो के उन्हों पैर विचों कंडे वांग कढ आई सी। सो ना उहदे जम्मण वाले उहदे लई रहे सन ते ना उहदा सेड़न वाला। ते फिर कहिंदे हन कि किसी पिंड दे मुरखियां वाले ने उहदे उत्ते रीझ के उहनूं घर पा लिया सी, पर उहदे पुत्रां ने जदों घर विच डंडा सुट्टा खड़का दिता तां उहने पुत्रां तों चोरी दूर दे इस पिंड विच दो पैलियां खरीद के उहदे नां लवा दित्तियां सन ते उहनूं इक वक्खरा घर अड दिता सी। जदों तक जिउंदा रहा उहदी सार लैंदा रहा, पर हुण उह वी चरोकणा मर गया सी
ਤੇ ਤੁਹਾਨੂੰ ਕੱਲੀ ਕਾਰੀ ਆਪਣੇ ਜ਼ੋਰ ਜਗਾਉਂਦੀ ਸੀ। ਉਂਝ ਭਾਵੇਂ ਉਹ ਆਪਣੇ ਮੂੰਹ ਕਹਿ ਲੈਂਦੀ ਸੀ, ਕਾਹਦੀ ਚਿੰਤਾ ਏ ਬੇਬੇ, ਧੇਲੀ ਪੱਲੇ ਬੱਧੀ ਹੋਈ ਏ, ਔੜ ਮੌੜ ਹੋਈ ਤਾਂ ਪਨਵਾ ਲਵਾਂਗੀ। ਪਰ ਇੱਕ ਵਾਰੀ ਇੱਕ ਮੁੱਛ ਫਟਕਦੇ ਨੇ ਜਦੋਂ ਤੁਹਾਨੂੰ ਦੀ ਬਾਂਹ ਉੱਤੇ ਚੂੰਡੀ ਭਰ ਕੇ ਕਿਹਾ ਸੀ, ਧੇਲੀ ਤਾਂ ਵਿਖਾ ਕਈ ਕੁਖਰੀ ਏ, ਤਾਂ ਤੁਹਾਨੂੰ ਨੇ ਉਹਦੇ ਗਲ ਦੇ ਕੈਂਠੇ ਨੂੰ ਹੱਥ ਪਾ ਕੇ ਆਖਿਆ ਸੀ, ਚੱਲ ਵਿਖਾਵਾਂ ਤੇਰੀ ਮਾਂ ਦੀ ਸੁੱਥਣ ਵਿੱਚ। ਅਤੇ ਉਸ ਤੋਂ ਪਿੱਛੋਂ ਪਿੰਡ ਦੇ ਕਿਸੇ ਬੰਦੇ ਦੀ ਮਜਾਲ ਨਹੀਂ ਸੀ ਹੋਈ ਕਿ ਉਹ ਤੁਹਾਨੂੰ ਵੱਲ ਅੱਖ ਭਰ ਕੇ ਵੀ ਤੱਕ ਜਾਂਦਾ ਅਤੇ ਤੁਹਾਨੂੰ ਦਬੰਗ ਹੋ ਕੇ ਜਿਉਂਦੀ ਸੀ। ਹੁਣ ਉਮਰੂੰ ਭਾਵੇਂ ਢਲਦੀ ਪਈ ਸੀ, ਪਰ ਉਹਦੇ ਨੱਕ ਦਾ ਕੋਕਾ ਅਜੇ ਵੀ ਉਹਦੇ ਸੁਭਾਅ ਵਾਂਗ ਚਲਕੋਰਾਂ ਮਾਰਦਾ ਸੀ। ਅੱਖਾਂ ਸਾਹਮਣੇ ਖੇਤਾਂ ਵਿੱਚ ਹਲ ਵਾਹੁੰਦੀ ਸੀ ਅਤੇ ਖਤਰਾਣੀ ਹੋ ਕੇ ਵੀ ਜੱਟੀਆਂ ਦੀ ਆਕੜ ਨਾਲ ਜਿਉਂਦੀ ਸੀ। ਇੱਕ ਵਾਰ ਤਾਂ ਉਹਨੂੰ ਮਿਆਦੀ ਬੁਖਾਰ ਹੋ ਗਿਆ, ਉਂਝ ਐਵੇਂ ਅਗਲੇ ਦਿਨ ਟੁੱਟ ਗਿਆ ਸੀ, ਪਰ ਤੁਹਾਨੂੰ ਦਾ ਹੌਰੇ ਆਪਣੀ ਉਮਰ ਉੱਤੇ ਵਸਾਹ ਘੱਟ ਗਿਆ ਸੀ। ਉਹ ਇੱਕ ਦਿਨ ਨਾਲ ਲੱਗਦੇ ਸ਼ਹਿਰ ਵਿੱਚ ਗਈ ਅਤੇ ਆਪਣੀ ਜ਼ਮੀਨ ਦੇ ਕਾਗਜ਼ ਪੱਤਰ ਲੈ ਗਈ। ਗੱਲ ਉੱਡਦੀ ਉੱਡਦੀ ਉੱਡ ਗਈ ਕਿ ਤੁਹਾਨੂੰ ਨੇ ਆਪਣੀ ਜ਼ਮੀਨ ਦੀ ਵਸੀਅਤ ਲਿਖ ਦਿੱਤੀ ਹੈ। ਨੀ ਕਿਹਦੇ ਨਾਂ ਲਿਖੀ ਸੂ? ਪਿੰਡ ਦੀਆਂ ਤੀਵੀਆਂ ਆਪੋ ਵਿੱਚ ਘੁਸਰ ਮੁਸਰ ਕਰਦੀਆਂ, ਪਰ ਤੁਹਾਨੂੰ ਨੂੰ ਕੁਝ ਪੁੱਛਣ ਦਾ ਉਹਨਾਂ ਵਿੱਚ ਜੀਰਾ ਨਹੀਂ ਸੀ। ਇੱਕ ਦਿਨ ਪਿੰਡ ਦੀ ਇੱਕ ਕੁੜੀ ਸੀਮੋ ਨੂੰ ਕੁਝ ਜੀਰਾ ਪੈ ਗਿਆ। ਪਿਛਲੇ ਦਿਨੀ ਇੱਕ ਤਰਕਾਲ ਸੀਮੋ ਖੇਤਾਂ ਵੱਲੋਂ ਮੁੜਦੀ ਪਈ ਸੀ ਕਿ ਨੰਬਰਦਾਰ ਦਾ ਸ਼ਰਾਬੀ ਹੋਇਆ ਪੁੱਤਰ ਉਹਨੂੰ ਰਾਹ ਵਿੱਚ ਵਲ ਕੇ ਖਲੋ ਗਿਆ ਸੀ। ਉਧਰੋਂ ਕਿਤੋਂ ਤੁਹਾਨੂੰ ਵੀ ਲੰਘਦੀ ਪਈ ਸੀ ਕਿ ਸੀਮੋ ਨੇ ਉਹਨੂੰ ਵੇਖ ਕੇ ਉੱਚੀ ਸਾਰੀ ਆਵਾਜ਼ ਦਿੱਤੀ ਸੀ, ਮਾਸੀ ਧੰਨੋ। ਅਤੇ ਧੰਨੋ ਹਿੱਕ ਦੇ ਜ਼ੋਰ ਉਹਨੂੰ ਜਾ ਬੌੜੀ ਸੀ ਅਤੇ ਕੁੜੀ ਖੈਰੀ ਮੇਰੀ ਘਰ ਪਹੁੰਚ ਗਈ ਸੀ। ਸੀਮੋ ਨੇ ਉਸੇ ਦਿਨ ਦੇ ਮਲਾਰ 'ਤੇ ਇੱਕ ਦਿਨ ਧੰਨੋ ਨੂੰ ਆ ਪੁੱਛਿਆ, ਨੀ ਮਾਸੀ, ਸੁਣਿਆ ਏ ਤੂੰ ਆਪਣੀ ਜ਼ਮੀਨ ਕਿਸੇ ਦੇ ਨਾਂ ਲਵਾ ਦਿੱਤੀ? ਧੰਨੋ ਖੌਰੀ ਹੋ ਗਈ, ਆ ਨੀ ਭਣੇਵੀਂ ਹੈ, ਤੈਨੂੰ ਮਾਸੀ ਦਾ ਚੇਤਾ ਆ ਗਿਆ? ਤੇਰੀ ਮਾਂ ਅਤੇ ਮੈਂ ਜੋੜੀਆਂ ਜੰਮੀਆਂ ਸਾਂ, ਤਾਂ ਹੀ ਮੈਂ ਤੇਰੀ ਮਾਸੀ ਲੱਗੀ ਨਾ। ਅਤੇ ਸੀਮੋ ਦੇ ਮੂੰਹ ਦੀਆਂ ਹਵਾਈਆਂ ਉੱਡ ਗਈਆਂ। ਇਹੋ ਥੱਬਲ ਜਿਹੀ ਵੀ ਕਹਿਣ ਲੱਗੀ, ਗੁੱਸਾ ਕਾਹਨੂੰ ਕਰਨੀ ਹੈ ਮਾਸੀ? ਲੋਕ ਕਹਿੰਦੇ ਨੇ ਭਾਈ ਤੂੰ ਆਪਣੀ ਜ਼ਮੀਨ ਗੁਰਦੁਆਰੇ ਨੂੰ ਲਾ ਦਿੱਤੀ ਹੈ, ਮੈਂ ਤਾਂ ਸੁਭਾਅ ਕੋਂ ਪੁੱਛਿਆ ਸੀ, ਉਂਝ ਤਾਂ ਤੂੰ ਨੇਕ ਕੰਮ ਕੀਤਾ ਏ। ਧੰਨੋ ਭਾਂਬੜ ਵਾਂਗ ਬਲ ਪਈ। ਗੁਰਦੁਆਰੇ ਦਾ ਭਾਈ ਬੁਰਛਾ ਅੱਗੇ ਬਥੇਰਾ ਕੜਾਹ ਖਾਂਦਾ ਏ, ਉਹਦੇ ਹਲਵੇ ਮੰਡੇ ਲਈ ਤੁਹਾਡੀਆਂ ਮਾਵਾਂ ਜੋ ਨੇ, ਇਹ ਤੁਹਾਡੀ ਮਾਸੀ ਇਹੋ ਜਿਹੇ ਨੇਕ ਕੰਮ ਨਹੀਂ ਕਰਦੀ। ਅਤੇ ਸੀਮੋ ਕੰਨ ਵਲੇਟ ਕੇ ਚਲੀ ਗਈ ਸੀ। ਅਤੇ ਫਿਰ ਧੰਨੋ ਨੂੰ ਕੁਝ ਪੁੱਛਣ ਦਾ ਕਿਸੇ ਨੇ ਜੀਆ ਨਹੀਂ ਸੀ ਕੀਤਾ। ਧੰਨੋ ਨੇ ਜਿਵੇਂ ਆਪਣੀ ਕਿਸਮਤ ਬੁੱਝ ਲਈ ਸੀ, ਸ਼ਾਇਦ ਆਪਣੀ ਉਮਰ ਦੇ ਦਿਨ ਵੀ ਬੁੱਝ ਲਏ ਸਨ। ਉਹਨੂੰ ਕੁਝ ਦਿਨਾਂ ਪਿੱਛੋਂ ਫਿਰ ਮਿਆਦੀ ਬੁਖਾਰ ਚੜ੍ਹ ਗਿਆ। ਇਸ ਵਾਰੀ ਸਾਰੇ ਪਿੰਡ ਨੂੰ ਉਹਦੇ ਬਚਣ ਦੀ ਆਸ ਲੈ ਗਈ। ਇੱਕ ਦਿਨ ਪਿੰਡ ਦੀ ਇੱਕ ਸਿਆਣੀ ਉਮਰ ਦੀ ਤੀਵੀਂ ਨੇ ਹਿੰਮਤ ਬੰਨ੍ਹੀ। ਇਸ ਤੀਵੀਂ ਨੂੰ ਪਿੰਡ ਵਾਲੇ ਜੀਵੀਂ ਭਗਤਣੀ ਆਖਦੇ ਸਨ। ਛੋਟੀ ਉਮਰੇ ਵਿਧਵਾ ਹੋ ਗਈ ਸੀ ਅਤੇ ਬੜੇ ਜਤ ਸਤ ਨਾਲ ਜੀਵੀ ਸੀ। ਉਹਦੇ ਉੱਤੇ ਅੱਜ ਤੱਕ ਕਿਸੇ ਨੇ ਉਂਗਲੀ ਨਹੀਂ ਸੀ ਧਰੀ। ਇਹ ਜੀਵੀ ਭਗਤਣੀ ਜਦੋਂ ਧੰਨੋ ਦੀ ਖਬਰ ਲੈਣ ਆਈ ਤਾਂ ਹੌਲੀ ਦਿੱਤੀ ਧੰਨੋ ਨੂੰ ਕਹਿਣ ਲੱਗੀ, ਜੋ ਗੁਜ਼ਰੀ ਸੋ ਗੁਜ਼ਰੀ ਧੰਨੋ, ਹੁਣ ਅਖੀਰੀ ਵੇਲੇ ਪਛੋਤਾ ਕਰ ਲੈਂ ਤਾਂ ਕੁਝ ਨਹੀਂ ਵਿਗੜਨਾ। ਕਹਿੰਦੇ ਨੇ ਜਿਹਨੇ ਆਖਿਆ ਸੀ ਰਾਮ ਦਾ ਨਾਂ ਨਹੀਂ ਲੈਣਾ, ਉਹਦੇ ਮੂੰਹ ਵੀ ਰਾਮ ਰਾਮ ਕੁਹਾ ਕੇ ਅਗਲਿਆਂ ਨੇ ਉਹਨੂੰ ਰੱਬ ਤੋਂ ਬਖਸ਼ਵਾ ਲਿਆ। ਧੰਨੋ ਮਰਦੀ ਮਰਦੀ ਵੀ ਹੱਸ ਪਈ, ਆਖਣ ਲੱਗੀ, ਭਗਤਣੀਏ ਕਾਹਨੂੰ ਮੇਰੀ ਚਿੰਤਾ ਕਰਨੀ ਹੈ, ਧਰਮਰਾਜ ਨੂੰ ਹਿਸਾਬ ਦੇਣਾ ਹੈ, ਦੇ ਲਵਾਂਗੀ। ਇਹ ਧੇਲੀ ਜੋ ਪੱਲੇ ਬੰਨ੍ਹੀ ਹੋਈ ਹੈ, ਧਰਮਰਾਜ ਨੂੰ ਆਖਾਂਗੀ ਲੈ ਪਨਾ ਲੈ ਅਤੇ ਹਿਸਾਬ ਮੁੱਕਦਾ ਕਰ। ਅਤੇ ਜੀਵੀ ਭਗਤਣੀ ਕੰਨਾਂ ਵਿੱਚ ਉਂਗਲਾਂ ਦੇਂਦੀ ਧੰਨੋ ਦੇ ਕੋਲੋਂ ਮੁੜ ਆਈ ਸੀ। ਅਤੇ ਫਿਰ ਦੂਜੀ ਦੁਪਹਿਰ ਧੰਨੋ ਮਰ ਗਈ। ਧੰਨੋ ਦੇ ਚੌਥੇ ਪਿੱਛੋਂ ਜਦੋਂ ਪਿੰਡ ਦੇ ਲੋਕਾਂ ਨੇ ਉਹਦਾ ਸੰਦੂਕ ਫਰੋਲਿਆ, ਉਹਦੇ ਵਿੱਚੋਂ ਉਹਦੀ ਵਸੀਅਤ ਦਾ ਕਾਗਜ਼ ਲੱਭ ਪਿਆ। ਧੰਨੋ ਨੇ ਆਪਣੀ ਜ਼ਮੀਨ ਪਿੰਡ ਦੀ ਪਾਠਸ਼ਾਲਾ ਦੇ ਨਾਂ ਲਿਖੀ ਹੋਈ ਸੀ ਅਤੇ ਲਿਖਿਆ ਹੋਇਆ ਸੀ, ਮੇਰੀ ਇੱਕੋ ਹੀ ਚਾਹ ਏ ਕਿ ਚਾਰ ਅੱਖਰ ਕੁੜੀਆਂ ਦੇ ਢਿੱਡ ਵਿੱਚ ਪੈ ਜਾਣ।
ਤੇ ਉਹਨਾਂ ਦੀ ਜ਼ਿੰਦਗੀ ਖੁਆਰ ਨਾ ਹੋਵੇ।